ਹੈਲੋ ਦੋਸਤੋ, ਸੰਧੂ ਬਾਈਕ ਕ੍ਰਾਫਟ ਚੈਨਲ 'ਤੇ ਫਿਰ ਸਵਾਗਤ ਹੈ ਤੁਹਾਡਾ। ਬੈਂਡੈਕਸ ਖਰਾਬ ਹੈ ਸਕੂਟੀ ਮੈਸਟਰੋ, ਇਹਦਾ ਸੈਲਫ ਨਹੀਂ ਵੱਜ ਰਿਹਾ ਸੀ, ਸੈਲਫ ਨਹੀਂ ਕੰਮ ਕਰ ਰਿਹਾ ਸੀ। ਹੁਣ ਨਵਾਂ ਬੈਂਡੈਕਸ ਪਾ ਰਹੇ ਹਾਂ ਅਤੇ ਤੁਹਾਨੂੰ ਸਟਾਰਟ ਕਰਕੇ ਦਿਖਾਉਂਦੇ ਹਾਂ ਇਹਨੂੰ। ਹੁਣ ਇਹਦਾ ਬੈਂਡੈਕਸ ਫਿੱਟ ਕਰਾਂਗੇ ਔਰ ਉਸ ਤੋਂ ਬਾਅਦ ਤੁਸੀਂ ਆਹ ਦੇਖੋ, ਬੈਂਡੈਕਸ ਤੋਂ ਬਾਅਦ ਹੁਣ ਸਕੂਟੀ ਬਿਲਕੁਲ ਓਕੇ ਹੈ, ਸਟਾਰਟ ਹੈ। ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਵੀਡੀਓ ਨੂੰ। ਥੈਂਕ ਯੂ।